ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੁਣ ਧੁੱਪ ਨਿਕਲ ਚੁੱਕੀ ਹੈ ਥੋੜ੍ਹੀ ਥੋੜ੍ਹੀ, ਅਤੇ ਸੁਬਾਹ ਜਿਹੜੀ ਇੱਕਦਮ ਹੀ ਧੁੰਦ ਪੈ ਚੁੱਕੀ ਸੀਗੀ। ਉਸ ਤੋਂ ਬਾਅਦ ਫਿਰ ਮੌਸਮ ਹੈ ਜਿਹੜਾ ਕਲੀਅਰ ਹੋ ਗਿਆ ਸੀ, ਬਿਲਕੁਲ ਸਾਫ਼ ਹੋ ਗਿਆ ਸੀ। ਫਿਰ ਜਦੋਂ ਇੱਕਦਮ ਹੀ ਬਾਹਰ ਗਏ ਫਿਰ ਪਤਾ ਨਹੀਂ ਮਤਲਬ ਇੱਕਦਮ ਹੀ ਧੁੰਦ ਫਿਰ ਜ਼ਿਆਦਾ ਪੈਣ ਲੱਗ ਗਈ। ਸੋ ਮੌਸਮ ਦਾ ਵੀ ਪਤਾ ਨਹੀਂ ਚੱਲ ਰਿਹਾ, ਇੱਕਦਮ ਚੇਂਜ ਹੋ ਜਾਂਦਾ, ਇੱਕਦਮ ਧੁੱਪ ਨਿਕਲ ਜਾਂਦੀ, ਧੁੰਦ ਪੈਣ ਲੱਗ ਜਾਂਦੀ। ਸੁਬਾਹ ਸੁਬਾਹ ਬਹੁਤ ਠੰਡ ਹੁੰਦੀ ਆ ਅਤੇ ਹੁਣ ਥੋੜ੍ਹੀ ਜਿਹੀ ਜਿਹੜੀ ਧੁੱਪ ਵਿਖਾਈ ਦੇ ਰਹੀ ਆ। ਸੋ ਟਾਈਮ ਹੋ ਚੁੱਕੀ ਅਤੇ 11 ਵੱਜ ਚੁੱਕੇ ਨੇ ਜੀ। ਸੋ ਹੁਣ ਆਪਾਂ ਜਿਹੜਾ ਸ਼ਹਿਰ ਚੱਲਦੇ ਹਾਂ, ਅਤੇ ਜੇ ਆਪਣਾ ਥੋੜ੍ਹਾ ਜਿਹਾ ਵੀ ਹੋ ਗਿਆ ਹੈ ਨਾ, ਸ਼ਹਿਰ ਜਾ ਕੇ ਮੂਡ ਬਣ ਗਿਆ, ਤਾਂ ਮੈਂ ਸ਼ੋਪਿੰਗ ਜ਼ਰੂਰ ਕਰੂੰਗੀ ਅਤੇ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਜ਼ਰੂਰ ਕਰੂੰਗੀ। ਅਤੇ ਆਪਾਂ ਹੁਣ ਚੱਲਦੇ ਹਾਂ ਜੀ ਘਰੋਂ। ਸੋ ਘਰ ਦਾ ਕੰਮ ਧੰਦਾ ਸਾਰਾ ਨਿਬੇੜਤਾ। ਇੱਕ ਦੋ ਕੱਪੜੇ ਸੀ ਜਿਹੜੇ ਕੱਲ੍ਹ ਦੇ ਸ਼ਾਮ ਦੇ ਧੋਤੇ ਹੋਏ ਸੀ, ਉਹ ਥੋੜ੍ਹੇ ਜਿਹੇ ਗਿੱਲੇ ਸੀ, ਉਹ ਵੀ ਧੁੱਪੇ ਪਾ ਤੇ ਸਾਡੀ ਇਹਨਾਂ ਨੂੰ ਧੁੱਪ ਲੱਗ ਜੂਗੀ ਹੈ ਨਾ। ਅਤੇ ਸਮਾਨ ਵਗੈਰਾ ਸਾਰਾ ਆਪਾਂ ਅੰਦਰ ਸਾਂਭਤਾ। ਅਤੇ ਚਲੋ ਜੀ ਫਿਰ ਚੱਲਦੇ ਹਾਂ ਸ਼ਹਿਰ। ਚਲੋ ਚੱਲੀਏ। ਲਓ ਜੀ ਆਪਾਂ ਚੱਲਦੇ ਹਾਂ, ਅਤੇ ਫਿਰ ਤੁਹਾਨੂੰ ਆ ਜਿਹੜੀ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ ਸ਼ੋਪਿੰਗ, ਵੀ ਆਪਾਂ ਕੀ ਕੀ ਖਰੀਦਦੇ ਹਾਂ ਅਤੇ ਕਿਸ ਤਰ੍ਹਾਂ ਦਾ ਖਰੀਦਿਆ। ਲਓ ਜੀ ਹੁਣ ਸ਼ੋਪਿੰਗ ਕਰ ਆਂਦੀ, ਰਿਹਾ ਨਹੀਂ ਗਿਆ ਸ਼ੋਪਿੰਗ ਕੀਤੇ ਬਿਨਾਂ। ਸੋ ਮੈਂ ਪਤਾ ਨਹੀਂ, ਮੈਨੂੰ ਤਾਂ ਹਜੇ ਪਤਾ ਨਹੀਂ ਲੱਗਿਆ। ਮੈਂ ਚੈੱਕ ਕਰੂੰਗੀ ਘਰੇ ਆ ਕੇ ਵੀ ਕਿੰਨੇ ਸੂਟ ਬਣੇ ਆ, 5 ਬਣੇ ਆ ਕਿ 4 ਬਣੇ ਆ। ਸੋ ਮੈਂ ਸੂਟ ਜਿਹੜੇ ਬਣਾ ਲਏ ਆ। ਅਤੇ ਥੋੜ੍ਹੀ ਜਿਹੀ ਉੱਥੇ ਨਾ ਰਸ਼ ਵਾਲਾ ਸੀਗਾ ਦੁਕਾਨ 'ਤੇ, ਸੋ ਉੱਥੇ ਮੈਥੋਂ ਵੀਡੀਓ ਨਹੀਂ ਬਣਾਈ ਗਈ। ਅਤੇ ਮੈਂ ਤੁਹਾਨੂੰ ਆਓ ਦਿਖਾਉਣੀ ਹੈਗੀ ਵੀ ਮੈਂ ਕਿਹੜੇ ਕਿਹੜੇ ਸੂਟ ਲੈਤੇ ਆ, ਅਤੇ ਕਲਰ ਕੋਂਬੀਨੇਸ਼ਨ ਮੈਂ ਆਪੇ ਬਣਾ ਕੇ ਸੂਟ ਲੈਤੇ ਆ ਵੀ ਜਿਹੜੇ ਮੈਨੂੰ ਵਧੀਆ ਲੱਗੇ, ਅਤੇ ਕਾਟਨ 'ਚ ਲੈਤੇ ਆ। ਮੈਂ ਕਿਹਾ ਵੀ ਹੁਣ ਸਰਦੀਆਂ ਵਾਲੇ ਤਾਂ ਕੰਮ ਨਹੀਂ ਆਉਣੇ ਕੱਪੜੇ। ਸੋ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਐ ਕੁਛ ਨਹੀਂ ਹੁੰਦਾ ਜੀ ਹੈ ਨਾ। ਕੱਪੜੇ ਲੀੜੇ ਹੁਣ ਕੱਪੜੇ ਲੀੜੇ ਤਾਂ ਬਣਾਉਣੇ ਹੀ ਆ ਹੁਣ। ਤੁਸੀਂ ਨਹੀਂ ਬਣਾਉਂਦੇ ਹੁੰਦੇ? ਅਸੀਂ ਤਾਂ ਅਣਸਰਦੇ ਬਣਾਉਂਦੇ ਕਿਤੇ ਕਿਤੇ। ਤੁਸੀਂ ਆ ਜਿਹੜੇ ਤੀਜੇ ਦਿਨ ਸ਼ਾਪਿੰਗ ਕਰ ਲਈ, ਕੱਪੜੇ ਲੈ ਲਏ। ਨਹੀਂ ਜੀ, ਹੁਣ ਤਾਂ ਬਹੁਤ ਟਾਈਮ ਬਾਅਦ ਲੈਤੇ ਆ, ਤੁਹਾਨੂੰ ਵੀ ਪਤਾ ਹੋਊ ਸਾਰਿਆਂ ਨੂੰ। ਚਲੋ ਠੀਕ ਹੈ ਜੀ, ਤੁਹਾਨੂੰ ਦਿਖਾਉਣੇ ਆ ਵੀ ਕਿਹੜੇ ਕਿਹੜੇ ਸੂਟ ਲੈਤੇ ਆ। ਚਲੋ ਫਿਰ ਆਪਾਂ ਉੱਤਰ ਜਾਣੇ ਦੇ ਕੱਪੜੇ ਚੱਕ ਲੈਂਦੇ ਹਾਂ। ਆਪਾਂ ਚੱਕ ਲੈਂਦੇ ਹਾਂ ਕੱਪੜੇ। ਇਹ ਵਾਲੇ ਨਹੀਂ ਲੈ ਕੇ ਆਉਂਦੇ ਆਪਾਂ, ਇੱਕ ਪੋਲੀਥੀਨ ਹੀ ਆਪਣਾ ਭਰਿਆ ਹੋਇਆ। ਲਓ ਜੀ ਹੁਣ ਮੈਂ ਤੁਹਾਨੂੰ ਸੂਟ ਹੈ ਜਿਹੜੇ ਉਹ ਦਿਖਾਉਣੀ ਆ ਵੀ ਆਪਾਂ ਕਿਹੜੇ ਕਿਹੜੇ ਲੈਤੇ ਨੇ ਅਤੇ ਕੀ ਕਲਰ ਕੋਂਬੀਨੇਸ਼ਨ ਲੈਤੇ ਆ। ਸੋ ਫਸਟ ਵਾਲਾ ਜਿਹੜਾ ਆਪਣਾ ਸੂਟ ਹੈ ਜੀ, ਮੈਂ ਇੱਕ ਸ਼ਰਟ ਲੈਤੀ ਆ ਪਹਿਲਾਂ ਤਾਂ ਇਕੱਲੀ, ਕਿਉਂਕਿ ਮੈਂ ਹੀ ਕਰਦੀ ਹੁੰਦੀ ਹਾਂ, ਬਾਹਲੇ ਪੈਸੇ ਲਾਉਣ ਦੀ ਕੋਸ਼ਿਸ਼ ਨਹੀਂ ਕਰਦੀ ਹੁੰਦੀ, ਬਚਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ। ਸੋ ਇਹ ਮੈਨੂੰ ਸ਼ਰਟ ਮਿਲ ਗਈ ਹੈ ਜੀ, ਕਾਟਨ ਦਾ ਆਪਣਾ ਵਧੀਆ ਕੱਪੜਾ ਇਹ। ਇਹਦਾ ਮੈਨੂੰ ਪ੍ਰਿੰਟ ਬਹੁਤ ਵਧੀਆ ਲੱਗਿਆ ਵਾਲਾ। ਸੋ ਇਹਦੇ ਵਿੱਚ ਨੇਵੀ ਕਲਰ ਹੈ, ਨੇਵੀ ਬਲਿਊ ਅਤੇ ਬੇਬੀ ਪਿੰਕ ਸ਼ਰਟ ਦਾ ਵੇਸ ਹੈ। ਦੇਖੋ ਕੱਪੜਾ ਇਸ ਤਰ੍ਹਾਂ ਦਾ ਇਹ, ਅਤੇ ਇਹਦੀ ਫਿਟਿੰਗ ਵੀ ਬਹੁਤ ਸੋਹਣੀ ਆਊਗੀ, ਬਹੁਤ ਵਧੀਆ ਕੱਪੜਾ ਇਹ। ਅਤੇ ਇਹਦਾ ਆਪਾਂ ਕੀ ਕਰਾਂਗੇ, 2.5 ਮੀਟਰ ਕੱਪੜਾ ਆਪਣਾ, ਇਹਦੀ ਆਪਾਂ ਸ਼ਰਟ ਬਣਾਵਾਂਗੇ। ਅਤੇ ਸ਼ਰਟ 'ਤੇ ਤੁਸੀਂ ਪਾਈਪਿੰਗ ਲਗਾ ਸਕਦੇ ਹੋ, ਲੈਸ ਵੀ ਲਗਾ ਸਕਦੇ ਹੋ। ਜੇ ਨੇਵੀ ਬਲਿਊ ਕਲਰ ਦੀ ਲਾਉਣੀ ਹੈ, ਅਤੇ ਜੇ ਗੋਲਡਨ ਦੀ ਲਾਉਣੀ ਹੈ, ਗੋਲਡਨ ਨਹੀਂ ਵੈਸੇ ਇੰਨੀ ਸੋਹਣੀ ਲੱਗਣੀ, ਨੇਵੀ ਸੋਹਣੀ ਲੱਗੂਗੀ। ਜਿਹੜੀ ਹੁਣ ਬਰੀਕ ਪੱਛਮ ਵਾਲੀ ਲੈਸ ਆਉਂਦੀ ਉਹ ਲਾ ਸਕਦੇ ਹੋ। ਸੋ ਮੇਰੇ ਕੋਲ ਨੇਵੀ ਬਲਿਊ ਜਿਹੜੀਆਂ ਸਲਵਾਰਾਂ ਨੇ 2 ਪਈਆਂ ਸੀ, ਅਤੇ ਇਹ ਮੇਰਾ ਪੂਰਾ ਸੂਟ ਬਣ ਜੂ। ਦੁਪੱਟਾ ਵੀ ਮੇਰੇ ਕੋਲ ਪਿਓਰ ਦਾ ਪਿਆ ਸੀ ਘਰੇ। ਸੋ ਮੈਂ ਸੋਚਿਆ ਵੀ ਕਲਰ ਕੋਂਬੀਨੇਸ਼ਨ ਬਹੁਤ ਸੋਹਣਾ ਬਣੂਗਾ, ਅਤੇ ਉਹਨਾਂ ਦੇ ਸਾਈਡ 'ਤੇ ਸ਼ਰਟ ਪਈ ਸੀ, ਅਤੇ ਮੈਂ ਫਿਰ ਇਹ ਲੈ ਲਈ ਸ਼ਰਟ। ਅਤੇ ਇਹ ਸ਼ਰਟ ਮੈਨੂੰ ਪਈ ਹੈ ਜੀ, ਮੈਨੂੰ ਲੱਗਦਾ ਪਤਾ ਨਹੀਂ ਸਾਰੇ ਇਕੱਠੇ ਪੈਸੇ ਲਾਏ ਸੀ ਉਹਨਾਂ ਨੇ, ਮੈਨੂੰ ਲੱਗਦਾ 350 ਖਾਣੀ 450 ਦੀ ਪਈ ਹੈ, ਇੰਨਾ ਮੈਨੂੰ ਪੱਕਾ ਪਤਾ ਨਹੀਂ। ਸੋ ਇਹ ਆਪਣੀ ਇੱਕ ਸ਼ਰਟ ਹੋ ਗਈ। ਅਤੇ ਜੇ ਆਪਾਂ ਪੂਰਾ ਵੀ ਇਹ ਸੂਟ ਬਣਾਉਣੇ ਆ ਵੀ ਸਾਰਾ ਕੱਪੜਾ 5 ਮੀਟਰ ਦਾ, ਤਾਂ ਵੀ ਸੋਹਣਾ ਲੱਗੂ। ਨੇਵੀ ਬਲਿਊ ਦਾ ਦੁਪੱਟਾ ਲੈ ਲਓ। ਅਤੇ ਨੈਕਸਟ ਆਪਣਾ ਜਿਹੜਾ ਸੂਟ ਹੈ ਜੀ, ਉਹ ਆਪਣਾ ਆਹ ਵਾਲਾ ਦੇਖੋ, ਇਹ ਕਲਰ ਕੋਂਬੀਨੇਸ਼ਨ ਬਹੁਤ ਵਧੀਆ ਜੀ ਆਪਣਾ। ਸੋ ਮੈਨੂੰ ਬਹੁਤ ਸੋਹਣਾ ਲੱਗਿਆ ਇਹ ਕਲਰ, ਅਤੇ ਬਲੈਕ ਨਾਲ ਇਹ ਵਾਲਾ ਜਿਹੜਾ ਲੈਮਨ ਕਲਰ ਹੀ ਕਹਿ ਸਕਦੇ ਹੋ ਤੁਸੀਂ, ਲੈਮਨ ਦਾ। ਸੋ ਇਹ ਸ਼ਰਟ ਦੇ ਨਾਲ ਇਹ ਆਲ ਓਵਰ ਸੂਟ ਸੀ, ਬਟ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਮੈਚਿੰਗ ਕਰਕੇ ਦਿਓ, ਮੈਂ ਐਵੇਂ ਲੈਣਾ ਗਾ। ਅਤੇ ਇਹਦੇ ਵਿੱਚ ਇਸ ਤਰ੍ਹਾਂ ਪ੍ਰਿੰਟ ਹੈ, ਅਤੇ ਇਹਦੇ ਨਾਲ ਮੈਂ ਤੁਹਾਨੂੰ ਦਿਖਾਉਣੀ ਹੈ ਵੀ ਮੈਂ ਇੱਕ ਡਿਜ਼ਾਈਨਿੰਗ ਕੀ ਬਣਾਈ ਹੈ ਜੀ। ਮੈਂ ਲੈਸ ਲੱਗੀ ਇਹਦੇ ਵਾਸਤੇ।
सो देखो आह वाली मैं लैस लेती है, ये ना कलर ये थोड़ा जिहा डार्क है, लैस का वैसे थोड़ा जिहा डार्क आ जाता कलर। तो ये आप इस तरह लावांगे तो ये लैस ना पता एवें नहीं लगूगी सीधी, मैं तुहानूं दसदी हाँ किवें ला सकते हैं आप। कई बार तुहाडे काम आ जूगी जे तुसीं लाउणी हुंदी है, पता नहीं हुंदा वैसे तो हुंदा जिहड़े लोग स्टिचिंग करदे उन्हां नूं पता हुंदा। ये वाली लैस इत्थे लग के एवें इहदे उपर इस तरह, तो ये नीचे तो भी फोल्ड होगा जी इस तरह कपड़ा अपना, नीचे तो इस तरह फोल्ड करके ना उपरों भी ये फोल्ड होगा। जिहड़ी कि लैस है तुसीं जे इन्नी एवें रखनी है एवें रख सकते हो, जे इन्नी तुसीं गोल्डन दे विच रखनी है भी दिसे तां भी रख सकते हो। सो ये मैं पिछले ते जिहड़े बैक ते मूरले घेरे दे लाऊंगी ते बाहां ते लाऊंगी ते गले ते भी राउंड ते तुसीं ला सकते हो। सो ये लैस इन्नी कोई महंगी नहीं गी, ठीक है। तो वधिया अपना सूट बन जू। ये ना अपने को दुपट्टा तुसीं जिहड़ा मेरा पहलां देखिया है कपड़ा सूट पाया होया पहलां मेरे पाया हुंदा कई वीडियो च, वो ऑर्गेंजा दा दुपट्टा पिया अपने को, ये भी मेरा सूट वधिया बन गया। सो मेरे 2 सूट बन गए। तो एक आप आह वाला लैता है, ये अपना शर्ट का कपड़ा है, कॉटन च प्योर कॉटन का कपड़ा। ये 2.5 मीटर दिता उन्होंने, क्योंकि जो आप पौनी बांह बनाने हैं तो कहते 2.5 मीटर ही लगता है। तो बहुत सोहना कपड़ा है, क्योंकि इस तरह जो प्योर होंगे ना कॉटन का कपड़े की फिटिंग बहुत सोहनी होंगी है। बट की है कि उन्होंने वॉश करना पैंदा, कपड़े को सियाउण तो पहला धोना पैंदा, क्योंकि बाद थोड़ा जिहा श्रिंक हो जाता कपड़ा। सो जे तुसीं वैसे धो लो पहला, तो ये आप कॉम्बीनेशन सलवार दिखाने भी आप किहड़ी लैती है। सो ये आप कॉम्बीनेशन सलवार लैती है, ये तो बहुत सोहनी लगूगी, सारा सूट बन जू। तो कलर भी बहुत प्यारा गा। सो ये हो गया अपने 3 सूट हो गए। तो ये मैनू ये लैते है जी मैं, क्योंकि ये मैं डिज़ाइनिंग खुद बनानी है। सो ये मैं इस तरह अपना कलर बहुत सोहना है। तो ये कंट्रास्ट बहुत सोहना लग्या रैड ना, 1 मीटर आप रैड कपड़ा लैता है, तो ये 2 मीटर अपना ये वाला कपड़ा। ये आप शर्ट तैयार करांगे, आप ये उपर लैस लावांगे। सो ये उपर लैस आप यही कलर की लैती है, ये कलर ना भी चल जे। तो ये आप 2 मीटर लैती है, 1.5 मीटर है शायद, हाँ 1.5 मीटर लैस है ये। सो ये अपनी शर्ट बन जूगी। तो रैड सलवार अपने को घरे हैगी ये नाल। सो रैड दुपट्टा ते सलवार चलूगी बस। तो यही अपने सूट सीगे जी मेरे। सो मैं अपने वालों ही कंट्रास्ट कॉम्बीनेशन बना के जिहड़े परचेज किए है। सो तुहानू सारे डिज़ाइन भी वधिया लगे होणगे। सो जिहड़ा भी सूट वधिया लग्या कमेंट करके नीचे जरूर दस्सिओ भी आह वाला डिज़ाइन है जिहड़ा दीदी सानू सोहना लग्या। तो वीडियो नू लाइक शेयर जरूर करियो जी। चैनल ते नवे आए हो तो चैनल नू जरूर सबसक्राइब करियो। थैंक यू सो मच जी तुहाडा साडी वीडियो देखने वास्ते। फिर मिलांगे अगली नवी वीडियो च। बाय बाय। तो ठीक है जी, तुहाडे नाल मैं अपने सूटां दी जिहड़ी कलैक्शन है, यानी कि जिहड़े मैं अज सूट लैके आई हैं, वो मैं तुहाडे नाल शेयर कर ली है भी मैं किहड़े किहड़े लैते है। तो हुण बस मेरा थोड़ा बहुता काम पिया सी घर दा, ते उस तो बाद चाह बना ली है, पी ली है। शहर च भी असीं जदों गए सीगे सुबह असीं रोटी थोड़ी खा के गए सी, क्योंकि जल्दी गए सी थोड़ा भी। चलो घरे टाइम सिर जिहड़ा ना वापस आ जाइए, क्योंकि घर दे बहुत काम हुंदे आ, फिर आके नीरा पाउणा हुंदा है, होर कपड़े लीड़े धोणे, क्योंकि एक हरफ नूं संडे सीगा अज, थोड़ा बहुता इनू स्कूल का काम करवाउणा सीगा। ते बस उत्थे हरफ जिद पै गया, क्योंकि हरफ नूं असीं 1-2 वारी छोले भटूरे खवाते। तो हरफ कहंदा मम्मा मैं छोले भटूरे खाने हैं। फिर असीं छोले भटूरे खाण लग गए। पापा आपदी इन्हां दी एक फेवरेट रैसपी है, मैं जरूर ट्राई करूँगी तुहाडे नाल शेयर करां, बहुत ज़्यादा टेस्टी रैसपी आ वो। इन्हां ने वो खाधी, पहला मैं छोले भटूरे करा लए, फिर जो इन्होंने आपकी रैसपी वो करवा ली, तो मेरा जी करे भी मैं वो खा ला। फिर हुण प्लेट करवा ली सी, फिर खानी पई। तो हरफ ने खा ली सी। बस शहर च निक्के मोटे काम सी सारे नवेड़े, क्योंकि काफ़ी दिनों तो जिहड़ा मैं शहर गई सीगी। तो बस हुण मैं जिहड़ी अपनी ये वीडियो शूट कर रही हैं जी, इहदी एडिटिंग करूँगी, तुहाडे तक पहुँचाउणी है वीडियो।